मतलब तुसी ऐदा क्यों कह रहे हो? विक्रांत, अमृता, आर यू रेडी? हाँ जी। एक्शन। सो मैं कह रहा सी कि आज मेरे शो दे विच मेरे नाल है अमृता टंडन जी। सो असी आज लसन नू फ्राई करांगे। ओ बंद करो नू। बाऊ जी, ओ की होया? हम तंग कर रखे हैं इस मुंगे ने। की है प्लेट वो गर्म सी प्लेट थले डेक की परांठा दे गर्म होया नहीं प्लेट गर्म होगी ओ तू इन्हें छोटे से कमले में उठा लिया है अ तवे तो नहीं गर्म कर सकता सी जरूरी है डब्बे नाले पंगे लाने ने तो हां बाऊजी अब तवा किथे है ओ मेनू तू कदे रोटी बनाने देखे है मेनू की पता तवा किथे है हां बाऊजी लेटर कितने है गया? हाय ओ रब्बा ऐ मुंडे ने तंग कर रखे मेनू ओए गैस दे नेड़े तेड़े देख ले लाभ थे मिल जू गए थे एक तो ना कोई भी सामान सामने नहीं रखते चलाता मैं परांठा कितना खावा कल्ला कोई सब्जी भी नहीं हैगी इदा ही खा लेना बाऊ जी हाँ हुन की है होर की पूछना तू मैं तो कुछ नहीं सोहम पुत्र तू ये सुक्का जा परांठा क्यों खाई जांदा है हां मासी जी परांठे ना खाने कुछ हैगा ही नहीं मम्मा भी करनी हैगी हाय हाय जे मम्मी नहीं हैगी तो तेरी दादी तो मेरा मतलब है मैं तो हैगी ना तू मैनू बुला लेना सी मैं हुणे आई परांठा खा दही सब्जी
जी हेलो गर्मा गर्म चाह पियो। मैं चाह सवेरे पी ली सी, हुण नहीं चाहिए मेनू। फिर की हो गया? मैं मसाला पाके बनाई है बड़े प्यार नाल। है? मेरा मतलब है कि मसाला पाके बनाई है, एक बारी पी के तो देखो। सोहम कुछ और बना के दवा? नहीं मासी जी, थैंक यू सो मच। नहीं तू दस, मैं बना के देनी हूँ। मेनू ना काम हैगा, मैं रूम च चलना। सारे ने ना मेरा दिमाग खादा होया। सोहम रोटी ते खा जांदा। हाँ जी मिलांगे हुण अगली बार एक नवी डिश दे नाल। ते उदों तक साडे वल्लों तुहानूं सारिआं नूं प्यार भरी सति श्री अकाल। ते देखदे रहो दिलां दे चटकारे दा नवा सीजन। कट। मैम तुहाडा पहला एपिसोड ते बहुत ही चंगा सी। थैंक यू मैडी। मैडी जे मेरा हो गया होवे तो मैं हुण जा सकदी हां? हाँ जी मैम तुसी जा सकदे हो। अमृता जी तुसी किद्दां जा रहे हो? मैं ऑटो करके जावांगी, बाऊ जी वेट कर रहे होने हैं। मैं दीदी मैम थानू कुछ अजीब नहीं लग गया? विक्रांत जी किद्दां बार बार पिछे भजदे ने अमृता मैडम दे? दोस्त ने दोवे? नहीं मैम दोस्त ते हैगे ने, पर मैनू लगदा है ए विक्रांत जी कुछ ज्यादा स्पेशल अटेंशन देंदे पे अमृता मैडम नू। हाँ ओदा अज फर्स्ट डे सी, नर्वस होएगी, दैट्स व्हाई। किद्दां समझावां इहनू ते समझ ही नहीं आ रहा मैं की कहना चाह रही। मैडम जी मेरा कहन दा मतलब है कि विक्रांत जी ते अमृता दे विच दोस्ती तो कुछ ज्यादा हैगा। ओह रियली? विक्रांत ते अमृता, आर यू आउट ऑफ योर माइंड मैडी? मैनू लगदा कि तू अपना दिमाग भी मुंबई छड्ड आया। तू अमृता नू कदे देखे? विक्रांत कदे भी अमृता नू पसंद नहीं करेगा। कदे कदे ना मैनू तेरे ते बहुत हासा आउंदा कि तू इन्नियां डंब गल्लां कीवें कर लैना। तुसी कुछ भी कहो दी, मैनू पूरा शक है कि ये दोनों दोस्ती तो ज्यादा ही ने। जब तक मैं भी पता नहीं लगा लेंदा ना, मेरा नाम भी मैडी नहीं। मैडी आया मैडम। अमृता जी तुहानू सवेर तो होया की है? तुसी सवेर तो मेरे नाल गल नहीं कर रहे, की होया? मेरी गलती की है? नाले तुसी मैनू घर छड्डन तो ही मना करता। अमृता जी प्लीज मेरी गल तो सुनो एक बार, नाले तुसी अंदर की कह रहे सी के आपां दोस्त नहीं हैगे, मैं की कीता? तुसी कुछ नहीं कीता विक्रांत जी, पर मैनू नहीं लगदा कि असी दोस्त बन सकते हैं। अमृता जी मैं किद्दां दसां तुहानूं कि मेरे मन विच की है? मैं भी दोस्ती नहीं चाहुंदा, उस तो ज्यादा चाहुंदा, पर ना तो मैं ये गल कदे कह पावांगा ते ना तुसी कदे समझ पाओगे।
ਓਏ ਡੱਬੇ ਨੂੰ ਛੱਡ ਗੈਸ ਦੇ ਉੱਤੇ ਕਰਦੇ ਆ ਬਾਹੂ ਜੀ ਤੁਹਾਨੂੰ ਯਾਦ ਹੈ ਨਾ ਕਿ ਪਿਛਲੀ ਵਾਰ ਕੀ ਹੋਇਆ ਸੀ ਮੇਰਾ ਮਾਈਕ੍ਰੋਵੇਵ ਚ ਹੱਥ ਵੀ ਸੜ ਗਿਆ ਸੀ ਗੈਸ ਤੇ ਪਤਾ ਨਹੀਂ ਕੀ ਹੋਊਗਾ ਓਏ ਉਹ ਤੂੰ ਛੋਟੇ ਜਿਹੇ ਡੱਬੇ ਦੇ ਵਿੱਚ ਹੱਥ ਸਾੜ ਲਿਆ ਤੇਰੀ ਮਾਂ ਨੇ ਤੈਨੂੰ ਕੁਝ ਸਿਖਾਇਆ ਨਹੀਂ ਉਹ ਤੂੰ ਐਡਾ ਵੱਡਾ ਹੋ ਗਿਆ ਤੈਨੂੰ ਕੁਝ ਆਉਂਦਾ ਵੀ ਹੈ ਕਿ ਨਹੀਂ ਤੇਰੇ ਜੇ ਮੰਮਾ ਦੀ ਗਲਤੀ ਹੈ ਮੇਰੀ ਗਲਤੀ ਥੋੜਾ ਹੈ ਮੈਂ ਮੰਨਦਾ ਤੇਰੀ ਮਾਂ ਦੀ ਗਲਤੀ ਹੈ ਜਿਹਨੇ ਐਡਾ ਵੱਡਾ ਡੰਗਰ ਪੈਦਾ ਕਰਤਾ ਉਹ ਕੋਈ ਚੱਕ ਦਾ ਮੁੰਡਾ ਨਹੀਂ ਪੈਦਾ ਕਰ ਸਕਦੀ ਸੀ ਬਾਬੂ ਜੀ ਪਲੀਜ਼ ਤੁਸੀਂ ਕਿਹੋ ਜਿਹੀ ਗੱਲਾਂ ਕਰ ਰਹੇ ਹੋ ਮੈਂ ਕੋਸ਼ਿਸ਼ ਕਰਦੇ ਰਿਹਾ ਤੁਸੀਂ ਇੱਦਾਂ ਕਰੋ ਤੁਸੀਂ ਬਾਹਰ ਜਾਓ ਮੈਂ ਕਰ ਲਾਂਗਾ ਆਪੇ ਐਟਲੀਸਟ ਮੇਰਾ ਸਿਰ ਤੇ ਨਹੀਂ ਖਾਓਗੇ ਕੀ ਕਿਹਾ ਮੈਂ ਕਿਹਾ ਤੁਸੀਂ ਜਾਓ ਬਾਹਰ ਮੈਂ ਕਰ ਲਾਂਗਾ ਔਰ ਰਹਿਣ ਦੇ ਅੱਜ ਸਵੇਰੇ ਤੂੰ ਇੱਕ ਪਰੌਂਠਾ ਗਰਮ ਕਰਨਾ ਸੀ ਨਾ ਮੇਰਾ ਸਿਰ ਖਾ ਗਿਆ ਸੀ ਮੈਂ ਇੱਥੇ ਰਹੂੰਗਾ ਅਦਸ ਕੀ ਕਰਨਾ ਹੈ ਚਾਵਲ ਆ ਹੋ ਗਈ ਦਾਲ ਆ ਹੋ ਗਈ ਸਬਜ਼ੀ ਇਹ ਹੋ ਗਈ ਰੋਟੀ ਗਰਮ ਕਰਨੇ ਬਸ ਆਈ ਤੂੰ ਇੱਕ ਇੱਕ ਚੀਜ਼ ਬੋਲ ਬੋਲ ਕੇ ਦੱਸ ਰਿਹਾ ਤੂੰ ਇਹ ਨਹੀਂ ਕਹਿ ਸਕਦਾ ਕਿ ਸਾਰਾ ਖਾਣਾ ਗਰਮ ਕਰਨਾ ਹੈ ਉਹੀ ਗੱਲ ਹੈ ਬਾਬੂ ਜੀ ਤੁਸੀਂ ਖੁਦ ਸਿਆਣੇ ਸਮਝ ਜਾਓ ਖੁਦ ਹੀ ਐਵੇਂ ਤੇਰੀ ਜਨਾਨੀਆਂ ਡੱਬਾ ਲੈ ਕੇ ਆਈ ਹੈ ਨਾ ਚੱਲ ਇਸੇ ਚ ਗਰਮ ਕਰ ਬਾਬੂ ਜੀ ਮਾਈਕ੍ਰੋਵੇਵ ਬਹੁਤ ਅਜੀਬ ਜਿਹਾ ਆ ਇਹ ਚ ਭਾਂਡਾ ਤੇ ਗਰਮ ਹੋ ਜਾਂਦਾ ਪਰ ਖਾਣਾ ਗਰਮ ਨਹੀਂ ਹੁੰਦਾ ਡੱਬੇ ਚ ਕਿਥੋਂ ਗਰਮ ਹੁੰਦਾ ਨਹੀਂ ਹੈ ਗੈਸ ਤੇ ਤੈਨੂੰ ਕਰਨਾ ਆਉਂਦਾ ਨਹੀਂ ਆਪਾਂ ਕੀ ਕਰੀਏ ਬਾਬੂ ਜੀ ਮੈਨੂੰ ਕੀ ਪਤਾ ਮੈਂ ਕਿਹੜਾ ਕਦੀ ਕੀਤਾ ਤੁਸੀਂ ਤੇ ਇੱਦਾਂ ਕਹਿ ਰਹੇ ਹੋ ਜਿੱਦਾਂ ਮੈਂ ਕਰਦਾ ਹੁੰਦਾ ਓਏ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਆਪਾਂ ਉੱਥੇ ਪਹੁੰਚ ਗਏ ਜਿੱਥੋਂ ਸ਼ੁਰੂ ਹੋਏ ਸੀ ਤੂੰ ਮੈਨੂੰ ਕਿਹਾ ਹੈ ਨਾ ਕਿ ਬਾਬੂ ਜੀ ਤੁਸੀਂ ਬਾਹਰ ਜਾਓ ਡੰਗਰ ਨਾ ਹੋਵੇਗਾ ਹਟ ਪਿੱਛੇ ਸਾਰਾ ਕੁਝ ਮੈਨੂੰ ਹੀ ਕਰਨਾ ਪੈਣਾ ਹੁਣ ਦੱਸ ਰਾ ਮੇਰੇ ਮੂੰਹ ਚ ਪਾਏ ਆ ਇਹ ਪਾ ਬਾਬੂ ਜੀ ਮੈਂ ਤੁਹਾਡੀ ਹੈਲਪ ਕਰਾਂ ਕੋਈ ਤੂੰ ਹੈਲਪ ਕਰੇਗਾ ਓਏ ਮੈਂ ਤੇਰਾ ਪਿਓ ਦਾ ਪਿਓ ਹਾਂ ਤੇਰੇ ਅੰਦਰ ਮੱਛਲੀ ਉੱਠ ਰਹੀ ਹੈ ਕੰਮ ਕਰਨ ਦੀ ਤੂੰ ਕਹਿ ਰਿਹਾ ਸੀ ਮੈਂ ਮਦਦ ਕਰਨੀ ਹੈ ਚੱਲ ਫਿਰ ਗੈਸ ਚਲਾ ਬਾਬੂ ਜੀ ਮੈਂ ਕਰਾਂ ਮੈਂ ਕੀ ਲਾ ਰੱਖੀ ਹੈ ਹੋਰ ਕੀ ਤੂੰ ਚੱਲ ਚਲਾ ਦੇਖ ਸੋਹਮ ਇਹ ਜਦੋਂ ਵੀ ਕਰੇਗਾ ਨਾ ਠੱਕ ਧਮਾਕਾ ਨਿਕਲੇਗਾ ਪਿੱਛੇ ਹੋ ਜੀ ਮੈਂ ਗੈਸ ਚਲਾਤੀ ਬਾਬੂ ਜੀ ਮੈਂ ਗੈਸ ਚਲਾਤੀ ਕੀ ਕਿਹਾ ਮੈਂ ਗੈਸ ਚਲਾਤੀ ਤੂੰ ਗੈਸ ਚਲਾਤੀ ਓਏ ਇਸ ਘਰ ਦੇ ਵਿੱਚ ਖੁਸ਼ਵੰਤ ਸਿੰਘ ਟੰਡਨ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਇਹ ਗੈਸ ਵੀ ਉਹਦੇ ਕੋਲ ਚੱਲਦੀ ਹੈ ਚਲਾਤਾ ਉਹ ਉਹ ਚਾਵਲ ਇਹ ਚ ਪਾ ਕੇ ਇਹ ਡੱਬੇ ਚ ਰੱਖ ਇਹ ਚਾਵਲ ਤਾਂ ਗਰਮ ਹੋਈ ਜਾਣਗੇ ਨਾ ਇੰਨਾ ਨਿਕੰਮਾ ਤਾਂ ਨਹੀਂ ਹੈਗਾ ਡੱਬਾ ਇਹ ਬਾਬੂ ਜੀ ਟਰਾਈ ਕਰਕੇ ਦੇਖ ਲੈਂਦੇ ਹਾਂ ਤੁਸੀਂ ਨਾ ਇੱਕ ਮਿੰਟ ਰੁਕੋ ਮੈਂ ਕੱਪੜਾ ਲੱਭਦਾ ਇੱਕ ਲੱਭ ਗਿਆ ਅੱਜ ਕੱਲ੍ਹ ਦੇ ਬੱਚੇ ਇੰਨੇ ਨਾਜ਼ੁਕ ਨੇ ਆਹ ਛੋਟਾ ਜਿਹਾ ਡੱਬਾ ਹੈ ਤੂੰ ਪਤਾ ਕਿਸ ਤਰ੍ਹਾਂ ਕਰ ਰਿਹਾ ਜਿਵੇਂ ਤੈਨੂੰ ਮੈਂ ਕਹਿਤਾ ਹੋਵੇ ਅੱਗ ਦੀ ਪੱਠੀ 'ਚ ਹੱਥ ਰੱਖ ਦੇ ਅਵੜ ਰੱਖ ਨੂੰ ਡੱਬੇ ਦੇ ਅੰਦਰ ਰੱਖ ਡੱਬੇ 'ਚ ਬਾਬੂ ਜੀ ਵੈਸੇ ਇਹਨੂੰ ਕਿੰਨੀ ਕੁ ਦੇਰ ਗਰਮ ਕਰਨਾ ਹੈ ਮੈਨੂੰ ਕੀ ਪਤਾ ਮੈਂ ਕਿਹੜੇ ਡੱਬੇ ਦਾ ਕਦੇ ਇਸਤੇਮਾਲ ਕੀਤਾ ਹੈ ਬਾਬੂ ਜੀ ਵੈਸੇ ਮੈਂ ਨਾ ਅੱਜ ਸਵੇਰੇ ਨਾ ਮੈਂ ਪਰੌਂਠਾ ਗਰਮ ਕੀਤਾ ਸੀ 2 ਮਿੰਟ ਲੱਗੇ ਪਰੌਂਠਾ ਤੇ ਗਰਮ ਨਹੀਂ ਹੋਇਆ ਪਤਾ ਨਹੀਂ ਬਾਕੀ ਚਾਵਲ ਜ਼ਿਆਦਾ ਨੇ ਉਸ ਹਿਸਾਬ ਨਾਲ 10 ਕੁ ਮਿੰਟ ਲੱਗਣਗੇ ਹੈ ਨਾ ਦੇਖ ਸੋਹਮ ਆਹ ਦਾਲ ਦੀ ਜ਼ਿੰਮੇਵਾਰੀ ਮੇਰੀ
ਇਹ ਚਾਵਲ ਦੀ ਜ਼ਿੰਮੇਵਾਰੀ ਤੇਰੀ। ਜੇ ਸੜ ਗਏ ਮੈਂ ਮੋਰ ਬਣਾ ਦੇਣਾ, ਮੈਨੂੰ ਨਹੀਂ ਪਤਾ। ਬਸ ਬਾਬੂ ਜੀ ਆਵਾਜ਼ਾਂ ਕੋ ਕੱਢ ਰਿਹਾ। ਓਏ ਓਏ ਬੰਬ ਫਟ ਤਾਂ ਨਹੀਂ ਜਾਏਗਾ? ਮੈਂ ਦੇਖਦਾ ਬਾਬੂ ਜੀ। ਹਾਏ ਤੁਸੀਂ ਸਾਨੂੰ ਬਚਾ ਲਿਆ। ਅੰਮ੍ਰਿਤਾ ਚੰਗਾ ਹੋ ਗਿਆ ਤੂੰ ਆ ਗਈ, ਤੇਰੇ ਮੁੰਡੇ ਨੇ ਸਾਰਾ ਘਰ ਸਾੜ ਦੇਣਾ ਸੀ। ਬਾਬੂ ਜੀ ਮੈਂ ਕੀ ਕੀਤਾ? ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਮੈਨੂੰ ਇਹ ਸਭ ਨਹੀਂ ਆਉਂਦਾ, ਤੁਸੀਂ ਫੋਰਸ ਕੀਤਾ ਮੈਨੂੰ। ਉਹ ਬਾਈ ਜੀ ਤੈਨੂੰ ਆਉਂਦਾ ਨਹੀਂ ਸੀ ਤਾਂ ਫਿਰ ਲੈ ਕੇ ਕਿਉਂ ਆਉਂਦਾ? ਅੰਮ੍ਰਿਤਾ ਮੈਨੂੰ ਇਕੱਲੇ ਨੂੰ ਇਸ ਮੁੰਡੇ ਕੋਲ ਨਾ ਛੱਡ ਕੇ ਜਾਇਆ ਕਰ, ਇਹ ਮੈਨੂੰ ਮਾਰ ਛੱਡੂਗਾ। ਇਹਨੂੰ ਕੋਈ ਫਿਕਰ ਨਹੀਂ ਮੇਰਾ। ਤੇ ਤੁਹਾਨੂੰ ਤੁਹਾਨੂੰ ਮੇਰੀ ਫਿਕਰ ਹੈਗੀ ਆ? ਮੰਮਾ ਮੈਨੂੰ ਇੱਥੇ ਨਾ ਇਕੱਲਾ ਛੱਡ ਕੇ ਜਾ ਰਹੇ ਸੀ, ਮਾਰ ਦੇਣਾ ਸੀ ਇਹਨਾਂ ਨੇ ਮੈਨੂੰ ਅੱਜ। ਬਸ ਕਰੋ ਤੁਸੀਂ ਦੋਨੋਂ, ਕੋਈ ਨਹੀਂ ਮਰਨ ਲੱਗਿਆ ਇੱਥੇ। ਤੇਰੇ ਸੋਹਮ ਨੂੰ ਕੁਛ ਨਹੀਂ ਆਉਂਦਾ, ਤੂੰ ਡੰਗਰ ਦੇ ਨਾਲ ਵਿਆਹ ਕਰ ਲਿਆ। ਵੈਸੇ ਆਪਾਂ ਹੁਣ ਦੋਸਤ ਤਾਂ ਹੈਗੇ ਆ ਨਾ। ਮੰਮੀ ਆ ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ। ਹੁਣ ਤੁਸੀਂ ਟੀਵੀ ਤੇ ਆਣਾ, ਫਿਰ ਨਵੇਂ ਨਵੇਂ ਸੂਟ ਤਾਂ ਹੋਣੇ ਚਾਹੀਦੇ ਆ ਨਾ। ਰਮਨੀਕ ਇਹਦੀ ਕੀ ਲੋੜ ਸੀ, ਮੇਰੇ ਕੋਲ ਵੈਸੇ ਹੀ ਬਹੁਤ ਕੱਪੜੇ ਹੈਗੇ ਆ, ਤੂੰ ਐਵੇਂ ਹੀ ਆਪਣੇ ਪੈਸੇ ਖਰਚੇ। ਓਫੋ ਮੰਮਾ ਪੈਸੇ ਤਾਂ ਆਪਣਿਆਂ ਤੇ ਖਰਚਣ ਲਈ ਹੁੰਦੇ ਨੇ ਨਾ, ਹੋਰ ਮੈਂ ਪੈਸੇ ਬਚਾ ਕੇ ਕੀ ਤਾਜ ਮਹਿਲ ਪਾਣਾ। ਥੈਂਕ ਯੂ ਪੁੱਤਰ। ਮੰਮੀ ਜਦੋਂ ਮੈਂ ਆਈ ਸੀ ਉਦੋਂ ਵੀ ਤੁਸੀਂ ਪਰੇਸ਼ਾਨ ਲੱਗ ਰਹੇ ਸੀ ਤੇ ਹੁਣ ਵੀ ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਸੈੱਟ ਤੇ ਸਭ ਕੁਝ ਠੀਕ ਸੀ? ਹਾਂ ਰਮਨੀਕ, ਪਰ ਮੈਂ ਘਰ ਨੂੰ ਲੈ ਕੇ ਥੋੜੀ ਪਰੇਸ਼ਾਨ ਆ। ਤੂੰ ਦੇਖਿਆ ਨਾ ਬਾਊ ਜੀ ਤੇ ਸੋਹਮ ਨੂੰ ਅੱਜ ਕਿੰਨੇ ਪਰੇਸ਼ਾਨ ਸੀਗੇ। ਨਹੀਂ ਨਹੀਂ ਮੰਮਾ ਉਹ ਤਾਂ ਬਹੁਤ ਜ਼ਿਆਦਾ ਫਨੀ ਸੀ, ਪਤਾ ਜੇ 2 ਮਿੰਟ ਹੋਰ ਅਸੀਂ ਨਹੀਂ ਆਉਂਦੇ ਨਾ ਉਹਨਾਂ ਨੇ ਇੱਕ ਦੂਜੇ ਦਾ ਖੂਨ ਕਰ ਦੇਣਾ ਸੀ। ਨਹੀਂ ਰਮਨੀਕ ਏਦਾਂ ਨਾ ਕਹਿ ਪੁੱਤਰ। ਮੰਮੀ ਰਿਲੈਕਸ ਕਰੋ, ਪਤਾ ਸੋਹਮ ਤੇ ਬਾਊ ਜੀ ਨੇ ਨਾ ਨਵਾਂ ਨਵਾਂ ਕੰਮ ਕਰਨਾ ਸ਼ੁਰੂ ਕੀਤਾ, ਥੋੜੀ ਜਿਹੀ ਪ੍ਰੋਬਲਮ ਤੇ ਆਏਗੀ, ਬਾਅਦ ਚ ਸਭ ਕੁਝ ਠੀਕ ਹੋ ਜਾਏਗਾ, ਬਸ ਤੁਸੀਂ ਆਪਣੇ ਕੰਮ ਤੇ ਫੋਕਸ ਕਰੋ। ਨਹੀਂ ਨਹੀਂ ਰਮਨੀਕ, ਮੈਂ ਸਵੇਰੇ ਜਲਦੀ ਉੱਠ ਕੇ ਨਾ ਉਹਨਾਂ ਨੂੰ ਸਭ ਕੁਝ ਸਿਖਾ ਦਾਂਗੀ। ਨਹੀਂ ਤੁਸੀਂ ਆਰਾਮ ਨਾਲ ਉੱਠਿਓ ਤੇ ਸ਼ੂਟ ਤੇ ਜਾਇਓ, ਉਹਨਾਂ ਨੂੰ ਸਿਖਾਉਣ ਦੀ ਰਿਸਪੋਂਸਿਬਿਲਿਟੀ ਮੇਰੀ। ਕੀ ਹੋਇਆ ਮੰਮੀ? ਰਮਨੀਕ ਤੂੰ ਪੱਕਾ ਸਭ ਕੁਝ ਸੰਭਾਲ ਲੇਂਗੀ ਨਾ? ਹਾਂ ਮੰਮਾ, ਜੇ ਨਹੀਂ ਸਾਂਭ ਸਕੀ ਤੇ ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਏਗਾ, ਇਸ ਘਰ 'ਚ ਅੱਗ ਲੱਗ ਜਾਏਗੀ ਜਾਂ ਫਿਰ ਮਾਈਕ੍ਰੋਵੇਵ ਫਟ ਜਾਏਗਾ, ਬਸ। ਹਾਂ